ਇਹ ਤਸਵੀਰਾਂ ਸ੍ਰੀ ਮੁਕਤਸਰ ਸਾਹਿਬ ਦੀਆਂ ਨੇ ਜਿੱਥੇ ਕਿਸਾਨਾਂ ਵੱਲੋਂ ਬੀਜੇਪੀ ਦੇ ਸੀਨੀਅਰ ਲੀਡਰ ਅਤੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਦਾ ਸੜਕ ਦੇ ਵਿਚਕਾਰ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਦੌਰਾਨ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਜਿਸ ਦੀਆਂ ਤਾਜ਼ਾ ਤਸਵੀਰਾਂ ਤੁਹਾਡੇ ਸਾਹਮਣੇ ਨੇ। ਪਿੰਡ ਜਾ ਰਹੇ ਸੀ ਜਿੱਥੇ ਦਲਿਤ ਲੜਕੇ ਨੂੰ ਪਿਸ਼ਾਬ ਪਲਾਇਆ ਔਰ ਉਹਨਾਂ ਦੇ ਨਾਲ ਅਤਿਆਚਾਰ ਹੋਇਆ, ਕੁੱਟਮਾਰ ਹੋਈ ਹੈ ਔਰ ਇਹ ਵੀ ਦੱਸਿਆ ਗਿਆ ਸੀ ਕਿ ਉਹ ਕੁੱਟਮਾਰ ਕਰਨ ਵਾਲੇ ਵੀ ਕਾਂਗਰਸੀ ਸੀ ਔਰ ਅੱਜ ਜਿਹੜਾ ਸਾਡਾ ਰਾਸਤਾ ਰੋਕ ਰਿਹਾ ਇਹ ਕਿਸਾਨਾਂ ਦੀ ਆੜ ਦੇ ਵਿੱਚ। ਇੱਥੇ ਕਾਂਗਰਸ ਯੂਥ ਦਾ ਜ਼ਿਲ੍ਹਾ ਪ੍ਰਧਾਨ ਸੀ ਗੁਰਦਾਸ ਸਿੰਘ, ਉਹ ਇੱਥੋਂ ਬੈਠਾ ਗਿਆ, ਜਦੋਂ ਅਸੀਂ ਦੋ ਤਿੰਨ ਵਾਰੀ ਕੀਤਾ ਤਾਂ ਉਹ ਖਿਸਕ ਗਿਆ, ਪਰ ਉਹਦੀ ਲੋਕਾਂ ਨੇ ਇੱਥੇ ਵੀਡੀਓ ਬਣਾਈ ਆ, ਉਹ ਆਪ ਬੈਠਾ ਸੀ ਔਰ ਇੱਥੇ ਰਾਜਨੀਤਿਕ ਦਲ ਕਰ ਰਹੇ ਆ ਔਰ ਸਾਡਾ ਰਾਸਤਾ ਰੋਕ ਰਹੇ ਆ ਔਰ ਜਿਹੜੇ ਹਾਥਰਸ ਦੀਆਂ ਗੱਲਾਂ ਕਰਨ ਵਾਲੇ ਅੱਜ ਇੱਥੇ ਪਿੰਡ ਦੇ ਲਾਗੇ ਅਸੀਂ ਆਏ ਹਾਂ ਔਰ ਸਾਨੂੰ ਉੱਥੇ ਜਾਣ ਦੇ, ਜਿਹੜੇ ਅਸੀਂ ਰਸਤੇ ਬੈਠੇ ਹਾਂ ਔਰ ਰਾਸਤਾ ਰੋਕ ਰਹੇ ਹਾਂ ਔਰ ਦਲਿਤਾਂ ਦੇ ਹਿੱਤਾਂ 'ਚ ਜਾ ਰਹੇ ਹਾਂ, ਅਸੀਂ ਉਸ ਪਰਿਵਾਰ ਦੀ ਸਾਰ ਲੈਣ ਜਾ ਰਹੇ ਹਾਂ ਔਰ ਜਿਸ ਪਰਿਵਾਰ ਦੇ ਨਾਲ ਅੱਤਿਆਚਾਰ ਹੋਇਆ ਔਰ ਜਿਸ ਤਰੀਕੇ ਨਾਲ ਕਾਂਗਰਸ ਦੇ ਯੂਥ ਦੇ ਲੋਕਾਂ ਨੇ ਸਾਡਾ ਰਾਸਤਾ ਰੋਕਿਆ, ਕਿਸਾਨਾਂ ਦੀ ਆੜ 'ਚ ਰੋਕਿਆ ਔਰ ਉਸ ਤਰੀਕੇ ਨਾਲ ਸਿੱਧਾ ਲੱਗਦਾ ਕਿ ਜਿਹੜੇ ਹਾਲੇ ਤੱਕ ਜਿਹੜੇ ਦੋਸ਼ੀ ਉਹ ਗ੍ਰਿਫਤਾਰ ਨਹੀਂ ਹੋਏ, ਉਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਉਹ ਇਹ ਜਿਹੜੀ ਸਰਕਾਰ ਹੈ ਉਹਨਾਂ ਦੋਸ਼ੀਆਂ ਦੇ ਨਾਲ ਵੀ ਖੜੀ ਹੈ ਕਿਉਂਕਿ ਉਹਨਾਂ ਦਾ ਪਿਛੋਕੜ ਵੀ ਕਾਂਗਰਸ ਹੈ ਔਰ ਇਹਦਾ ਜਿੰਦਾ ਜ਼ਿਆਦਾ ਸਬੂਤ ਉਹਨਾਂ ਦੇ ਯੂਥ ਦੇ ਕਾਂਗਰਸ ਦੇ ਲੀਡਰਸ ਜਿਹੜੇ ਸਾਹਮਣੇ ਬੈਠੇ ਸੀ ਉਹ ਇਹਦਾ ਸਬੂਤ ਹੈ ਔਰ ਅੱਜ ਉਹ ਕਿਸਾਨਾਂ ਦੀ ਆੜ ਦੇ ਵਿੱਚ ਇਹ ਜਿਹੜਾ ਸਾਡਾ ਰਾਸਤਾ ਰੋਕ ਰਿਹਾ। ਅਸੀਂ ਰਾਸਤੇ ਦੇ ਇਸ ਤਰ੍ਹਾਂ ਦੀਆਂ ਗੱਲਾਂ ਤੋਂ, ਇੱਦਾਂ ਦੀਆਂ ਗੱਦੜ ਭਵਕੀਆਂ ਤੋਂ
ਅਸੀਂ ਜਿਹੜੇ ਡਰਨ ਵਾਲੇ ਨਹੀਂ। ਪੁਲਿਸ ਕਹਿੰਦੀ ਆ ਕਿ ਅਸੀਂ ਤੁਹਾਨੂੰ ਗ੍ਰਿਫਤਾਰ ਕਰਨਾ, ਅਸੀਂ ਗ੍ਰਿਫਤਾਰ ਹੋਣ ਦਾ ਤਿਆਰ ਹਾਂ। ਅਸੀਂ ਉਹਨਾਂ ਨੂੰ ਕਿਹਾ ਸੀ ਸਾਨੂੰ ਜਿਹੜੇ ਮਰਜ਼ੀ ਰਸਤੇ ਤੋਂ ਲੈ ਕੇ ਜਾਓ, ਅਸੀਂ ਉਸ ਪਿੰਡ ਤੱਕ ਜਾਣਾ। ਪਰ ਸਾਡੀ ਇਹ ਜਿਹੜੀ ਕੋਸ਼ਿਸ਼ ਨੂੰ ਨਾਕਾਮ ਕੀਤਾ ਜਾ ਰਿਹਾ ਕਿ ਇਹ ਹੀ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਗੁੰਡਾ ਰਾਜ ਚੱਲਦਾ ਕਾਂਗਰਸ ਦਾ, ਔਰ ਉਸ ਗੁੰਡਾ ਰਾਜ ਦੀ ਜਿਹੜੀ ਤਸਵੀਰ ਤੁਸੀਂ ਸਾਰਿਆਂ ਨੇ ਦੇਖੀ ਹੈ। ਅਸੀਂ ਪਿੰਡ ਜਾਣਾ ਹੈ, ਅਸੀਂ ਉਸ ਪਿੰਡ ਜਾਣਾ, ਉਸ ਪਰਿਵਾਰ ਨੂੰ ਮਿਲਣਾ ਹੀ ਮਿਲਣਾ ਹੈ। ਅਸੀਂ ਉਹ 2 ਘੰਟੇ ਤੋਂ ਸਾਨੂੰ ਇੰਤਜ਼ਾਰ ਕਰ ਰਿਹਾ, ਔਰ ਉਹ ਅਗਰ ਅਸੀਂ ਨਹੀਂ ਗਏ ਤਾਂ ਉਹ ਹਤਾਸ਼ ਹੋ ਜਾਏਗਾ, ਉਹ ਪਰਿਵਾਰ ਹਤਾਸ਼ ਹੋ ਕੇ ਜਿਹੜਾ ਆ ਉਹ ਇਹਨਾਂ ਦੇ ਅੱਗੇ ਸਰੈਂਡਰ ਕਰ ਜਾਣਗੇ। ਔਰ ਇਹ ਚਾਹੁੰਦੇ ਵੀ ਇਹੀ ਆ ਕਿ ਜੋ ਚਾਹੁਣ ਉਹ ਬਿਆਨ ਦਵਾ ਕੇ ਅਸੀਂ ਉਹਦਾ ਖਤਮ ਕਰ ਦਈਏ, ਔਰ ਇਸ ਕਰਕੇ ਸਾਨੂੰ ਉੱਥੇ ਜਾਣ ਨਹੀਂ ਦਿੰਦੇ ਆ। ਔਰ ਕਾਂਗਰਸ ਦੇ ਲੀਡਰ ਹਾਥਰਸ ਤੱਕ ਜਾ ਸਕਦੇ ਯੂਪੀ 'ਚ, ਔਰ ਇੱਥੇ ਆਪਣੇ ਪਿੰਡ ਆਪਣੇ ਹਲਕੇ ਜਿੱਥੇ ਦਾ MLA ਵੀ ਉਹ ਹੋਵੇ, ਉਹ ਜਿਹੜਾ ਆ ਉੱਥੇ ਤੱਕ ਜਾ ਨਹੀਂ ਸਕਦਾ, ਔਰ ਆਲੇ ਦੁਆਲੇ ਹੋਰ ਜਿਹੜੇ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਜਾ ਨਹੀਂ ਸਕਦੇ, ਔਰ ਦੂਸਰਾ ਜੇ ਕੋਈ ਜਾਂਦਾ ਤਾਂ ਉਹਦਾ ਵੀ ਰਸਤਾ ਰੋਕਦੇ ਆ। ਅਸੀਂ ਧਰਨਾ ਲਾ ਕੇ ਬੈਠੇ, ਪੁਲਿਸ ਨੇ ਸਾਨੂੰ ਕਿਹਾ ਅਸੀਂ ਤੁਹਾਨੂੰ ਗ੍ਰਿਫਤਾਰ ਕਰ ਰਹੇ ਹਾਂ, ਅਸੀਂ ਕਰੋ, ਅਸੀਂ ਜੋ ਕਹਿਣਗੇ ਕਰਨਗੇ, ਜੇ ਉਹ ਸਾਨੂੰ ਅਸੀਂ ਫਿਰ ਵੀ ਹਰ ਹਾਲਤ 'ਚ ਪਿੰਡ ਜਾਣਾ ਹੀ ਜਾਣਾ ਹੈ। ਦੂਜੇ ਪਾਸੇ ਵਿਜੇ ਸਾਂਪਲਾ ਨੇ ਕਾਂਗਰਸ ਸਰਕਾਰ ਤੇ ਦੋਸ਼ ਲਗਾਉਂਦਿਆਂ ਹੋਇਆ ਕਿਹਾ ਕਿ ਇਹ ਸਭ ਕੁਝ ਸਿਰਫ ਕਾਂਗਰਸ ਦੀ ਸ਼ਹਿ ਤੇ ਹੋ ਰਿਹਾ। ਪਰ ਇਸ ਦੇ ਨਾਲ ਹੀ ਸਾਂਪਲਾ ਨੇ ਇਹ ਵੀ ਗੱਲ ਕਹੀ ਹੈ ਕਿ ਉਹ ਜਲਾਲਾਬਾਦ ਦੇ ਪਿੰਡ ਚੱਕ ਜਾਨੀਸਰ ਵਿੱਚ ਦਲਿਤ ਲੜਕੇ ਦੇ ਨਾਲ ਹੱਤਿਆਚਾਰ ਸੰਬੰਧੀ ਉਸਦੇ ਪਰਿਵਾਰ ਨੂੰ ਮਿਲਣ ਜ਼ਰੂਰ ਜਾਣਗੇ। ਬੀਤੇ ਦਿਨੀ ਕੇਂਦਰ ਸਰਕਾਰ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਦਿੱਲੀ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਪਰ ਉਸ ਮੀਟਿੰਗ ਦੇ ਵਿੱਚ ਕਿਸਾਨਾਂ ਦੀ ਗੱਲ ਨਹੀਂ ਸੁਣੀ ਗਈ, ਜਿਸ ਦੇ ਵਿਰੋਧ ਦੇ ਵਜੋਂ ਕਿਸਾਨ ਭਾਈਚਾਰੇ ਨੇ ਮੀਟਿੰਗ ਦਾ ਬਾਈਕਾਟ ਕਰ ਦਿੱਤਾ ਸੀ ਅਤੇ ਪੰਜਾਬ 'ਚ ਸੰਘਰਸ਼ ਤੇਜ਼ ਕਰਦਿਆਂ BJP ਦੇ ਲੀਡਰਾਂ ਦਾ ਘਿਰਾਓ ਕਰਨ ਦਾ ਵੀ ਐਲਾਨ ਕੀਤਾ ਗਿਆ ਸੀ। ਤਾਂ ਦੱਸਦੇ ਚੱਲੀਏ ਇਸ ਦੇ ਨਾਲ ਹੀ ਹੁਣ ਵਿਜੇ ਸਾਂਪਲਾ ਨੂੰ ਪੁਲਿਸ ਵੱਲੋਂ ਵੀ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਵਿਜੇ ਸਾਂਪਲਾ ਖੁਦ ਆਪਣੇ ਸਾਥੀਆਂ ਦੇ ਨਾਲ ਸੜਕ ਤੇ ਬੈਠ ਕੇ ਸਰਕਾਰ ਖਿਲਾਫ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਸਖ਼ਤ ਤੋਂ ਸਖ਼ਤ ਕਾਰਵਾਈ ਕਰਨ ਦੀ ਮੰਗ ਕਰ ਰਹੇ ਸਨ, ਜਿਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਵੱਡੀ ਖਬਰ ਮੁਕਤਸਰ ਤੋਂ ਆ ਰਹੀ ਹੈ, ਜਿੱਥੇ ਵਿਜੇ ਸਾਂਪਲਾ ਨੂੰ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ। ਮੁਕਤਸਰ ਤੋਂ ਤਰਸੇਮ ਢੁੱਡੀ ਦੀ ਰਿਪੋਰਟ, ਚੈਨਲ ਪੰਜਾਬੀ। ਤੁਸੀਂ ਹੈਰਾਨ ਤੇ ਜ਼ਰੂਰ ਹੋ ਰਹੇ ਹੋ ਕਿ ਇੱਕ ਬੰਦਾ ਪੈਂਟ ਕਮੀਜ਼ ਪਾ ਕੇ ਟਰੈਕਟਰ ਚਲਾ ਰਿਹਾ ਹੈ, ਖੇਤੀ ਕਰ ਰਿਹਾ ਹੈ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ। ਬੈਠੋ ਜੀ, ਕੋਈ ਡਰ ਤੋੜੋ ਯਾਰ, ਕੋਈ ਮਾਰਨ ਵੱਢਣ ਟੁੱਪਣ ਜੋ ਕਰਨਾ।